अजीत वेब टीवी देख रहे तमाम दर्शकों का तहे दिलों स्वागत करते हाँ प्रोग्राम कला ते कलाकार विच। मैं हाँ संजीव और अज इस प्रोग्राम दे विच तुहाडी मुलाकात जिस कलाकार नाल करवाउण जा रहे हैं उन्हां बारे मैं एक हिंट दवांगा छोटा जिहा कि जे भाग मिल्खा भाग फिल्म दे विच ओ ना हुंदे तां मिल्खा सिंह जी ने कदी भी चैंपियन नहीं बनना सी। मेरी मुराद है पवन मल्होत्रा जी साढ़े नाल मौजूद ने, बहुत प्यारे इंसान, बहुत प्यारे कलाकार। बहुत बहुत स्वागत है जी थोड़ा प्रोग्राम कला ते कलाकार दे विच। सो 30 जनवरी नू रिलीज़ होने जा रही है तुहाडी नवी फिल्म ए जन्म तुम्हारे लेखे, किस तरह का महसूस हो रहा है? इन्नी मेहनत तो बाद अज वो दिन आ गया कि मेहनत सफल होना है, वो चीज़ देखनी है। जी मेहनत तो ये फिल्म बनाने तो एक उनके पिछे मेहनत तो जाती है जी, लेकिन यह जो सब्जेक्ट है इन वास्ते बहुत जरूरी है कि जो असी भगत पूरन सिंह जी जिन्होंने पिंगलवाड़ा बनाया उन्होंने कहानी उन्होंने बायोपिक है। मैं भगत जी का रोल अदा कर रहा एज एन एक्टर। बहुत जरूरी है कि हुन हौली हौली पता चल रहा है कि मैनू भी नहीं जिवें पता सी जब तक मेरे को स्क्रिप्ट नहीं आई सी, ना मैं भगत जी के बारे पता सी ना पिंगलवाड़े के बारे पता सी। और हुने मैं रियलाइज़ किया कि पंजाब का एक वड्डा हिस्सा जानता है पिंगलवाड़े के बारे, लेकिन हाल ही भी एक बहुत वड्डा हिस्सा है जिन्हों पिंगलवाड़े के बारे या तो पता नहीं है या यू नो वेरी फ्लीटिंगली दे नो अबाउट इट। तो यह एक वो पर्पस सॉल्व करेगी ऑल ओवर वर्ल्ड। आई थिंक भगत जी ने जो काम किया है जिस तरह की अपनी लाइफ जीए थोड़ा जहा अनदेखी की गई है, ही शुड हैव बीन नोन ऑल ओवर वर्ल्ड। तो प्लस यहो जी जी जीवनी होंगे ने योजे लोगों की कहानी जो सुनाई जाती है वो लोगों पर चंगा असर भी करती है जी। तो इस करके नहीं कि मैं इस फिल्म का हिस्सा, वो तो इंपॉर्टेंट है ही कि तुसी जो भी काम करते हो विश्वास होंगे ऐसी करके तुसी चाहते हो लोग कि तुहाडे फिल्म आके वेखन, पर जो कहानी असी सुना रहे हैं यह पूरे परिवार नाल वेखण वाली कहानी है। एंड दैन तुहानू सिख भी मिलेगी, किसी की जीवनी के बारे भी तुसी जान रहे हो जिहड़ा बहुत ही इंपॉर्टेंट है। और भगत जी जे लोग भगत पूरन सिंह जी जो लोग सेंचुरीज कभी आते जी। बिल्कुल सही गल है। और पवन जी थोड़ी पर्सनल लाइफ नू छेड़ांगे, जदों कॉल आई तुहानू इस रोल दे लई इस फिल्म दे लई तो फर्स्ट की तुहानू फील होया, किदां दी तुहाडे एहसास सी उस वक्त कि तुहानू ये रोल दिता जा रहा? जिसले मैं कॉन्टैक्ट किया गया इस वास्ते स्क्रिप्ट सुना थे बॉम्बे विच ही जी लोग जी आए, यह तो मैं पता सी कि जेडे लोग मेरे को आ रहे हैं बड़े जहीन लोग नो पढ़े लिखे लोग नो, थोड़ा ऐसा एहसास सी कि कुछ अगर बना रहे हैं तो कुछ अच्छा ही होएगा जी जी पर सच्ची गल है कि मैं भगत पूरन सिंह जी के बारे और पिंगलवाड़े के बारे कुछ नहीं पता सी। और जिसले स्क्रिप्ट पूरी सुनाई गई स्क्रिप्ट खत्म हुई मेरा पहला रिएक्शन ऐसी कि जी मैं रोल नहीं कर सकता, तो उन्होंने पूछा क्यों, तो मैं कहा जी बड़ी जिम्मेदारी का काम है, इट्स अ ह्यूज रिस्पॉन्सिबिलिटी विच इज़ ट्रू, क्योंकि अगर तुसी जानो उन्होंने बारे तो उन्होंने शख्सियत उन्होंने पर्सनैलिटी इन्ने शेड सी इन्नी तय सी कि एज एन एक्टर वो निभा पाना। और प्लस मैं लग्या कि यह अगर कहानी सुनाई जाए तो बड़ी चंगी तरह सुनाई जानी चाहिए है, किसी जो भी एक्टर निभा रहा कितने ना कितने एक परसेंटेज तो जस्टिस करना ही चाहिए। यह तो मैं अज भी कहना कि असी सिर्फ भगत जी का 5-10% स्केच खिंच के लोगों को दिखा रहे हैं, असी उन्होंने पूरी पर्सनैलिटी लोगों को दिखा पाइए या जो जो उन्होंने जिंदगी जिस तरह गुजरी है वो 2 घंटे की फिल्म दिखाना बड़ा मुश्किल है, क्योंकि एवरी टाइम यू सिट विद डॉक्टर इंद्रजीत कौर बी जी असी उन्होंने बुलाने, जिन्नी बार तुम उन्होंने बैठो हर बार एक नवा इंसीडेंट एक नवा शेड एक नवी कहानी निकल के आती, जिन्हें भी लोग जोड़े उन्होंने नाल जुड़े रहन या जानते हैं ऐसी ऐसी चीज़ा उन्होंने बारे मतलब इट्स वेरी डिफिकल्ट टू बी भगत पूरन सिंह जी। सो किस तरह तैयारी की, उन्होंने बायोग्राफी पढ़ी, फोटोग्राफ्स, कोई फुटेज देखी? नहीं पहले तो स्क्रिप्ट हैगी सी, प्लस साडे डायरेक्टर हरजीत सिंह जी और तेज मैम जिन्होंने स्क्रिप्ट लिखी है जी दे बिन वेरी क्लोज टू देम, उन्होंने पहले डॉक्यूमेंट्री भी बनाई सी आई बिलीव कि काफ़ी सालों तो वो चाहते सी कि फीचर फिल्म बनाई जाए, काफ़ी साल मतलब 15-20 साल दे दिमाग उन्होंने सी, ईवन ए प्रोजेक्ट फाइनली स्क्रिप्ट वगैरह रेडी होंगे उन्होंने 2 साल आ गए। फॉर मी द सोर्स वॉज टू बिगिन विद पहले स्क्रिप्ट सी, उन्होंने मैंने कुछ डॉक्यूमेंट्री भगत जी के कुछ शॉर्ट्स भी है
ਫਿਰ ਰੱਬ ਨੇ ਕਿ ਮੇਰਾ ਸਾਥ ਦਿੱਤਾ ਮੈਨੂੰ। ਉਸ ਤੋਂ ਪਹਿਲੇ ਇੱਕ ਫਿਲਮ, ਇਸ ਤੋਂ ਪਹਿਲੇ ਜਿਹੜੀ ਮੈਂ ਸਾਈਨ ਕੀਤੀ ਸੀ ਪੰਜਾਬ 1984, ਉਹ ਅੰਮ੍ਰਿਤਸਰ ਵਿੱਚ ਸ਼ੂਟ ਕੀਤੀ ਗਈ ਸੀ। ਅਤੇ ਜਦੋਂ ਵੀ ਵਿਹਲ ਹੁੰਦਾ ਸੀ ਮੇਰੇ ਕੋਲ ਉਹ ਫਿਲਮ ਦੀ, ਮੇਰੀ ਜਿਸ ਦਿਨ ਸ਼ੂਟਿੰਗ ਨਾ ਹੋਵੇ ਜਾਂ ਮੈਂ ਜਲਦੀ ਫ੍ਰੀ ਹੋ ਜਾਏ ਜਾਂ ਲੇਟ ਜਾਣਾ ਹੋਏ ਜੀ, ਤਾਂ ਮੈਂ ਕਿਉਂਕਿ ਅੰਮ੍ਰਿਤਸਰ ਹੀ ਸੀ ਤਾਂ ਮੈਂ ਪਿੰਗਲਵਾੜਾ ਜਾਂਦਾ ਸੀ, ਅਤੇ ਉੱਥੇ ਅਸੀਂ ਸਕ੍ਰਿਪਟ ਰੀਡਿੰਗ ਵੀ ਕਰਦੇ ਸੀ, ਉੱਥੇ ਮੈਨੂੰ ਦੇਖਣ ਦਾ ਵੀ ਮੌਕਾ ਮਿਲਦਾ ਸੀ, ਬੀਜੀ ਕੋਲ ਵੀ ਜਦੋਂ ਮੌਕਾ ਲੱਗੇ ਬਹਿ ਜਾਣਾ ਕੁਛ ਨਾ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਹੁਣ ਤੱਕ ਜਿੰਨੇ ਰੋਲ ਕੀਤੇ ਨੇ ਅੱਜ ਤੱਕ, ਸਲੀਮ ਲੰਗੜੇ ਪੇ ਮਤ ਰੋ, ਬਾਗ ਬਹਾਦੁਰ, ਜਬ ਵੀ ਮੈਟ, ਔਰ ਕੋਚ ਸਾਹਿਬ ਦਾ ਕਿੱਸਾ ਤਾਂ ਮੈਂ ਛੇੜ ਚੁੱਕਾ ਹਾਂ, ਔਰ 1984 ਪੰਜਾਬ ਜੋ ਰੀਸੈਂਟਲੀ ਆਈ ਹੈ, ਇਹ ਰੋਲ ਜੋ ਹੈ ਇਹ ਸਭ ਤੋਂ ਮੁਸ਼ਕਿਲ ਰੋਲ ਹੈ ਤੁਹਾਡੀ ਲਾਈਫ ਦਾ ਹੁਣ ਤੱਕ ਦਾ? ਦੇਖੋ ਜੀ, ਜਿੱਥੋਂ ਤੱਕ ਐਜ਼ ਐਨ ਐਕਟਰ ਮੇਰਾ ਸਵਾਲ ਹੈ, ਇਫ ਯੂ ਸੀ ਬੋਡੀ ਆਫ ਮਾਈ ਵਰਕ, ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਕਿ ਮੈਂ ਕਿਰਦਾਰ ਪਲੇ ਕਰਾਂ। ਮੇਰੀ ਕੋਈ ਸੈੱਟ ਬੋਡੀ ਲੈਂਗੁਏਜ ਨਹੀਂ ਹੈ, ਮੇਰੀ ਕੋਈ ਸੈੱਟ ਸਪੀਚ ਨਹੀਂ ਹੈ, ਮੇਰੇ ਕੋਈ 2-4-5 ਜੈਸਟਰ ਨਹੀਂ। ਜੋ ਕਿਰਦਾਰ ਮੈਨੂੰ ਮਿਲਦਾ ਹੈ, ਜਿਹੋ ਜਿਹੀ ਸਕ੍ਰਿਪਟ ਹੁੰਦੀ ਹੈ, ਮੈਂ ਉਹੀ ਨਿਭਾਉਣ ਦੀ, ਉਹੀ ਕੈਰੈਕਟਰ ਵਿੱਚ ਢਲਣ ਦੀ ਕੋਸ਼ਿਸ਼ ਕਰਨਾ ਜਿੱਥੋਂ ਤੱਕ ਹੋ ਸਕੇ, ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ। ਔਰ ਹਰ ਰੋਲ ਤੁਹਾਡੇ ਵਾਸਤੇ ਇੱਕ ਚੈਲੰਜ ਹੁੰਦਾ ਹੈ, ਹਰ ਸ਼ਾਰਟ ਨਵਾਂ ਹੁੰਦਾ ਹੈ, ਹਰ ਫਿਲਮ ਨਵੀਂ ਹੁੰਦੀ ਹੈ। ਬਹੁਤ ਵਾਰੀ ਹੁੰਦਾ ਹੈ ਡਾਇਰੈਕਟਰਸ ਤੁਹਾਨੂੰ ਬੋਲਦੇ ਨੇ ਆਪਣੇ ਉਹ ਜੋ ਫਿਲਮਾਂ ਵੀ ਕੀਤਾ ਤਾਂ ਵੈਸਾ ਕੁਛ ਕਰਦੇ ਨਹੀਂ, ਜੋ ਆਪਕੀ ਸਕ੍ਰਿਪਟ ਹੈ ਮੈਂ ਤਾਂ ਉਹੀ ਕਰੂੰਗਾ। ਪਰ ਵੈਨ ਯੂ ਆਰ ਪਲੇਇੰਗ ਕੈਰੈਕਟਰ, ਭਗਤ ਪੂਰਨ ਸਿੰਘ ਜੀ ਦੀ ਤੁਸੀਂ ਜੇ ਕੈਰੈਕਟਰ ਦਿਖਾਉਣਾ ਹੈ, ਇਟਸ ਐਜ਼ ਐਨ ਐਕਟਰ ਆਲਸੋ ਇਟਸ ਅ ਚੈਲੇਂਜ ਐਂਡ ਇਟਸ ਅ ਹਿਊਜ ਰਿਸਪੋਂਸੀਬਿਲਿਟੀ ਆਲਸੋ, ਕਿ ਅਗਰ ਇਹੋ ਜਿਹੀ ਕਹਾਣੀ ਕਿਸੇ ਨੂੰ ਸੁਣਾਈ ਜਾ ਰਹੀ ਹੈ ਔਰ ਤੁਸੀਂ ਉਹਦਾ ਹਿੱਸਾ ਬਣ ਰਹੇ ਹੋ ਜੀ ਜੀ, ਔਰ ਤੁਸੀਂ ਲੋਕਾਂ ਨੂੰ ਦੱਸਣਾ ਕਿ ਉਹ ਇਹੋ ਜਿਹੇ ਸੀ, ਤਾਂ ਤੁਹਾਡੇ ਮਨ 'ਚ ਇੱਕ ਡਰ ਰਹਿੰਦਾ ਕਿ ਯਾਰ ਜੇ ਮੈਂ ਕਿਤੇ ਥੋੜ੍ਹਾ ਗਲਤ ਵੀ ਹੋ ਗਿਆ, ਅਤੇ ਦਿਸ ਇਜ਼ ਸਮਥਿੰਗ ਯੂ ਡੋਂਟ ਵਾਂਟ ਟੂ ਟੇਕ ਅ ਚਾਂਸ ਔਫ ਪਲੇ ਅਰਾਊਂਡ ਵਿਦ। ਔਰ ਇਸੇ ਨੂੰ ਹੀ ਕਹਿੰਦੇ ਨੇ ਐਨ ਐਕਟਰ ਪ੍ਰਿਪੇਅਰਸ ਜੀ, ਉਹ ਤਾਂ ਐਕਟਰ ਦਾ ਕੰਮ ਹੈ ਪ੍ਰਿਪੇਅਰ ਕਰਨਾ। ਔਰ ਤੁਹਾਡੀ ਫੈਮਿਲੀ ਦਾ ਕੀ ਰਿਐਕਸ਼ਨ ਸੀ ਕਿ ਤੁਹਾਨੂੰ ਇੰਨਾ ਇੰਪੋਰਟੈਂਟ ਰੋਲ ਮਿਲਣ ਜਾ ਰਿਹਾ ਹੈ ਔਰ ਪੂਰੀ ਲਾਈਫ ਦਾ ਹੋ ਸਕਦਾ ਇੱਕ ਟਰਨਿੰਗ ਪੁਆਇੰਟ ਹੋਵੇ ਤੁਹਾਡੇ ਕੈਰੀਅਰ ਵਾਸਤੇ ਵੀ, ਤੋ ਕੀ ਰਿਐਕਸ਼ਨ ਰਿਹਾ ਹੈ ਤੁਹਾਡੀ ਫੈਮਿਲੀ ਦਾ? ਨਹੀਂ, ਹੁਣ ਫੈਮਿਲੀ ਵਿੱਚ ਪੀਪਲ ਆਰ ਗੋਡ ਫੇਅਰਿੰਗ, ਸੋ ਟੂ ਪਲੇ ਦਿਸ ਕਾਇੰਡ ਆਫ ਅ ਰੋਲ ਦੇ ਆਰ ਵੈਰੀ ਹੈਪੀ ਕਿ ਜੀ ਇਹੋ ਜਿਹਾ ਰੋਲ ਨਾਲ ਜੁੜੇ ਹੋ। ਔਰ ਸੱਚੀ ਗੱਲ ਹੈ ਕਿ ਸ਼ੁਰੂਆਤ ਐਜ਼ ਐਨ ਐਕਟਰ ਹੀ ਹੋਈ ਕਿ ਕਹਾਣੀ ਆ ਰਹੀ ਹੈ ਤੁਸੀਂ ਕਰ ਰਹੇ ਹੋ, ਕਿ ਐਜ਼ ਐਨ ਐਕਟਰ ਤੁਸੀਂ ਡਰ ਰਹੇ ਹੋ, ਉਹ ਸੈਂਸਿਬਿਲਟੀ ਹੈ ਕਿ ਥੋੜ੍ਹਾ ਰਿਸਪੋਂਸੀਬਲ ਫੀਲ ਕਰ ਰਹੇ ਹੋ। ਸ਼ੁਰੂਆਤ ਤਾਂ ਉਂਝ ਹੀ ਸੀ, ਪਰ ਜਿਨ ਤੁਸੀਂ ਅੰਦਰ ਜਾਂਦੇ ਜਾਂਦੇ ਹੋ ਤੁਹਾਨੂੰ ਲੱਗਦਾ ਕਿ ਅਰੇ ਇਹ ਤਾਂ ਰੱਬ ਨੇ, ਮਤਲਬ ਜਿਵੇਂ ਇੱਕ ਮੈਨ ਵਾਈਲ ਆ ਵਾਜ਼ ਸ਼ੂਟਿੰਗ ਫੋਰ ਦਿਸ ਫਿਲਮ, ਅਤੇ ਮੈਨੂੰ ਇੱਕ ਸਜ਼ਾ ਜੀ ਮਿਲੇ, ਉਹਨਾਂ ਨੇ ਬੋਲਿਆ ਜੀ ਮੈਂ ਖਾਲਸਾ ਕੋਲਜ ਬੰਬਈ ਤੋਂ ਹਾਂ, ਉਹ ਥੀਏਟਰ ਕਰਦੇ ਰਹੇ, ਤਾਂ ਉਹਨਾਂ ਨੇ ਬੋਲਿਆ ਬੱਚੇ ਤੇਰੇ ਤਾਂ ਗੁਰੂ ਦੀ ਮਿਹਰ ਹੈ ਕਿ ਤੂੰ ਜਿਹੋ ਜਿਹੇ ਤੂੰ ਕੰਮ ਕਰਨਾ, ਅਤੇ ਹੁਣੇ ਕੀ ਕਰ ਰਿਹਾ? ਮੈਂ ਦੱਸਿਆ ਕਿ ਮੈਂ ਕਿਹਾ ਪਿੰਗਲਵਾੜਾ, ਕਹਿੰਦੇ ਨਹੀਂ ਨਹੀਂ ਮੈਨੂੰ ਪਤਾ ਪਿੰਗਲਵਾੜੇ ਦੇ ਬਾਰੇ, ਭਗਤ ਜੀ ਦੇ ਬਾਰੇ। ਅਤੇ ਮੈਂ ਕਿਹਾ ਜੀ ਜਿਹੋ ਜਿਹੀ ਉਹ ਪਰਸਨੈਲਿਟੀ, ਮੈਨੂੰ ਡਰ ਇਹ ਲੱਗ ਰਿਹਾ ਕਿ ਅਸੀਂ ਸਿਰਫ 10-15% ਹੀ ਵੈਸੇ ਹੀ ਦਿਖਾ ਪਾਵਾਂਗੇ, ਅਤੇ ਮੈਂ ਸੋਚ ਰਿਹਾ ਕਿ ਕਿੰਨਾ ਕਰ ਪਵਾਂ ਨਾ। ਉਹਨਾਂ ਮੇਰੇ ਸਿਰ 'ਤੇ ਹੱਥ ਰੱਖਿਆ, ਜੱਫੀ ਪਾਈ, ਬੋਲਿਆ ਬੱਚਾ ਤੂੰ ਇਹ ਜਿਹੜਾ ਕੈਰੈਕਟਰ ਕਰ ਰਿਹਾ ਨਾ, ਇਹ ਵੀ ਗੁਰੂ ਦੀ ਮਿਹਰ ਹੈ ਤੇਰੇ 'ਤੇ, ਜਿਹੜਾ ਗੁਰੂ ਦਾ ਆਸ਼ੀਰਵਾਦ ਹੈ ਤੈਨੂੰ। ਅਤੇ ਮੈਂ ਜੀ ਵੇਖ ਰਿਹਾ ਜੀ, ਜਦੋਂ ਗਾਂਧੀ ਫਿਲਮ ਰਿਲੀਜ਼ ਹੋਈ ਹੈ ਜੀ, ਤੋ ਜਿਨ੍ਹਾਂ ਨੇ ਟਾਈਟਲ ਰੋਲ ਕੀਤਾ ਹੈ ਬੈਨ ਕਿੰਗਸਲੇ ਜੀ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਤਾਂ ਉਹਨਾਂ ਦੀ ਸਟੇਟਮੈਂਟ ਸੀ ਆਈ ਫੀਲ ਲਾਈਕ ਵਾਕਿੰਗ ਵਿਦ ਦ ਗੋਡ, ਕਿ ਮੈਂ ਪਰਮਾਤਮਾ ਦੇ ਨਾਲ ਬੈਠਾ, ਪਰਮਾਤਮਾ ਦੇ ਨਾਲ ਤੁਰਿਆ ਫਿਰਦਾ ਹਾਂ। ਤੁਹਾਡੀ ਕੀ ਸਟੇਟਮੈਂਟ ਹੈ? ਗਾਂਧੀ ਦਾ ਤੁਸੀਂ ਨਾਂ ਲਿੱਤਾ, ਮੇਰੀ ਜ਼ਿੰਦਗੀ ਦੀ ਪਹਿਲੀ ਕੋਈ ਫਿਲਮ, ਅਗਰ ਫਿਲਮ ਦੀ ਸ਼ੂਟਿੰਗ ਮੈਂ ਵੇਖੀਏ ਤਾਂ ਗਾਂਧੀ ਸੀ। ਮੈਂ ਉਹਦੇ 'ਚ ਵਾਰਡਰੋਬ ਅਸਿਸਟੈਂਟ ਸੀ, ਮੈਂ ਥੀਏਟਰ ਕਰਦਾ ਸੀ ਦਿੱਲੀ 'ਚ, ਔਰ ਬੈਨ ਕਿੰਗਸਲੇ ਨੂੰ ਨਿਭਾਇਆ ਵੀ ਚੰਗਾ, ਔਰ ਜਦ ਤੱਕ ਤੁਸੀਂ ਮਹਿਸੂਸ ਨਹੀਂ ਕਰੋ ਨਹੀਂ ਜੀ। ਸਰ ਐਸਾ ਹੈ ਕਿ ਮੈਂ ਜਿਸਲੇ ਤੁਸੀਂ ਐਜ਼ ਐਨ ਐਕਟਰ ਕੰਮ ਕਰ ਰਹੇ ਹੁੰਦੇ ਹੋ ਤਾਂ ਕੁਛ ਤਾਂ ਤੁਹਾਨੂੰ ਕਿਸੇ ਲੈਵਲ 'ਤੇ ਮਹਿਸੂਸ ਤਾਂ ਕਰਨਾ ਹੀ ਹੁੰਦਾ ਹੈ, ਉਸ ਕਿਰਦਾਰ ਦੇ ਨਜ਼ਦੀਕ ਜਾਣਾ ਹੁੰਦਾ, ਅਦਰਵਾਈਜ਼ ਯੂ ਕਾਂਟ ਟਰਾਂਸਲੇਟ ਇਟ ਔਨ ਦ ਸਕਰੀਨ। ਪਰ ਮੈਂ ਇਸ ਮੁਖਾਲਤੇ 'ਚ ਬਿਲਕੁਲ ਨਹੀਂ ਰਹਿਣਾ ਚਾਹਾਂਗਾ ਕਿ ਮੈਂ ਕੁਛ ਵੀ ਐਜ਼ ਐਨ ਐਕਟਰ ਜਾਂ ਐਜ਼ ਅ ਪਰਸਨ ਕਿਤੇ ਵੀ ਭਗਤ ਜੀ ਦਾ, ਮਤਲਬ ਉਹਨਾਂ ਦੇ ਪੈਰ ਜਿਹੜੀ ਧੂੜ ਲੱਗੀ ਉਹ ਵੀ ਨਹੀਂ ਅਸੀਂ ਬਣ ਸਕਦੇ। ਪਰ ਐਜ਼ ਐਨ ਐਕਟਰ ਕੋਸ਼ਿਸ਼ ਪੂਰੀ ਕੀਤੀ ਹੈ, ਜਿਸਲੇ ਤੁਸੀਂ ਆਹ ਸੀਨ ਕਰ ਰਹੇ ਹੋ ਤਾਂ ਯੂ ਕੈਨ ਫੀਲ ਦੈਟ, ਸੋ ਦੈਟ ਯੂ ਕੈਨ ਪੋਰਟਰੇ ਵਟ ਕਾਇੰਡ ਆਫ ਪਰਸਨੈਲਿਟੀ ਹੀ ਵਾਸ, ਯੂ ਕੈਨ ਐਟਲੀਸਟ ਗਿਵ ਅ ਹਿੰਟ ਟੂ ਪੀਪਲ। ਪਰ ਅਗਰ ਮੈਂ ਕਿਤੇ ਵੀ ਸੋਚਾਂ ਕਿ ਬਾਅਦ ਵਿੱਚ ਮੈਂ ਸੋਚਾਂ ਕਿ ਮੈਂ ਕੁਛ ਉਹਨਾਂ, ਬਿਲਕੁਲ ਨਹੀਂ ਐਸਾ ਨਾ, ਮੈਂ ਕੋਸ਼ਿਸ਼ ਵੀ ਕਰਦਾ ਤਾਂ ਨਹੀਂ ਹੋ ਸਕਦਾ ਸੀ। ਪਰ ਇਹ ਗੱਲ ਸੱਚ ਹੈ, ਮੈਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਕਿ ਇਹ ਜਿਹੜੀ ਚੀਜ਼ ਹਿਸਟਰੀ ਜਾਏਗੀ ਬਾਏ ਡਿਫੋਲਟ ਜਾਂ ਰੱਬ ਦੀ ਮਿਹਰ ਨਾਲ, ਜਿਵੇਂ ਵੀ ਆਈ ਹੈਵ ਲੈਂਡਡ ਅਪ ਵਿਦ ਦਿਸ ਕੈਰੈਕਟਰ, ਆਈ ਪਲੇਡ ਦਿਸ ਕੈਰੈਕਟਰ, ਅਤੇ ਇਨ ਅ ਵੇ ਆਈ ਐਮ ਪਾਰਟ ਆਫ ਸਮਥਿੰਗ ਵਟ ਭਗਤ ਜੀ ਡਿਡ, ਆਈ ਐਮ ਪਾਰਟ ਆਫ ਪਿੰਗਲਵਾੜਾ ਇਨ ਅ ਵੇ। ਔਰ ਉਹ ਤਾਂ ਹੁਣ ਸਾਰੀ ਜ਼ਿੰਦਗੀ ਰਹਿਣ ਵਾਲਾ, ਉਹ ਤਾਂ ਕੋਈ ਮਿਟਾ ਨਹੀਂ ਸਕਦਾ, ਇਹ ਰੱਬ ਦੀ। ਬਿਲਕੁਲ ਸਹੀ ਗੱਲ ਹੈ। ਔਰ ਜਦੋਂ ਆਪਾਂ ਭਗਤ ਜੀ ਦੇ ਆਈਡੀਆਜ਼ ਵੱਲ ਆਈਏ, ਉਹਨਾਂ ਦੀਆਂ ਜੋ ਟੀਚਿੰਗਸ ਨੇ,
ਸਭ ਤੋਂ ਜੋ ਮਜ਼ੇਦਾਰ ਗੱਲ ਉਹਨਾਂ ਨੇ ਕਹੀ ਹੈ ਜੋ ਸਾਡੇ ਸਾਰਿਆਂ ਵਾਸਤੇ ਹੀ ਹੈ, ਵੈਸੇ ਤਾਂ ਸਾਰੀਆਂ ਗੱਲਾਂ ਨੇ ਹਿਊਮੈਨਿਟੀ ਬਾਰੇ ਨੇ, ਇਨਵਾਇਰਮੈਂਟ ਬਾਰੇ ਨੇ, ਇੱਕ ਗੱਲ ਕਿ ਤੁਹਾਡੇ ਕੋਲ ਲਗਨ ਹੋਣੀ ਚਾਹੀਦੀ ਹੈ, ਬਾਕੀ ਸਾਰੇ ਕੰਮ ਆਪਣੇ ਆਪ ਹੋ ਜਾਂਦੇ ਪ੍ਰੂਵਡ ਇਟ ਹੀ ਹੈਜ਼ ਪ੍ਰੂਵਡ ਇਟ ਸੋ ਅਸੀਂ ਜਦੋਂ ਭਗਤ ਸਿੰਘ ਜੀ ਦੀ ਗੱਲ ਕਰਦੇ ਹਾਂ, ਉਹਨਾਂ ਬਾਰੇ ਪੜ੍ਹਦੇ ਹਾਂ ਤਾਂ ਆਪਣੇ ਆਪ ਵਿੱਚ ਇੱਕ ਚੇਂਜ ਮਹਿਸੂਸ ਕਰਦੇ ਹਾਂ। ਤੁਸੀਂ ਉਹਨਾਂ ਦਾ ਪਾਤਰ ਨਿਭਾਇਆ ਹੈ ਪੂਰੀ ਤਰ੍ਹਾਂ ਨਾਲ, ਉਹਨਾਂ ਬਾਰੇ ਪੜ੍ਹਿਆ ਜਾਣਿਆ, ਔਰ ਇਹ ਪੂਰੀ ਫਿਲਮ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਵਿੱਚ ਕੀ ਚੇਂਜ ਮਹਿਸੂਸ ਕਰ ਰਹੇ ਹੋ ਐਜ਼ ਅ ਪਰਸਨ? ਦੇਖੋ ਜੀ, ਜ਼ਿਆਦਾਤਰ ਲੋਕ, ਅਸੀਂ ਸਭ ਲੋਕ, ਇੱਕ ਵੱਡਾ ਹਿੱਸਾ ਦੁਨੀਆ ਦਾ, ਮੈਂ ਹਮੇਸ਼ਾ ਕਹਿੰਦਾ ਦੁਨੀਆ 'ਚ ਖਰਾਬ ਲੋਕ ਘੱਟ ਨੂੰ, ਚੰਗੇ ਲੋਕ ਜ਼ਿਆਦਾ ਨੂੰ, ਤਦੇ ਦੁਨੀਆ ਚੱਲ ਰਹੀ ਜੀ। ਔਰ ਅਸੀਂ ਜਿਵੇਂ ਗੱਡੀ ਵਿੱਚ ਵੀ ਬੈਠ ਕੇ ਜਾ ਰਹੇ ਹਾਂ ਜਾਂ ਟਰੈਵਲ ਕਰ ਰਹੇ ਹਾਂ ਜਾਂ ਪੈਦਲ ਵੀ ਚੱਲ ਰਹੇ, ਅਸੀਂ ਸੜਕ 'ਤੇ ਦੇਖਦੇ ਹਾਂ ਕੋਈ ਕਿਸੇ ਪ੍ਰੋਬਲਮ ਵਿੱਚ ਹੈਗਾ, ਸਿੰਪਥੀ ਜ਼ਰੂਰ ਦਿਖਾਉਂਦੇ ਹਾਂ, ਮੁੜ ਕੇ ਦੇਖਦੇ ਹਾਂ, ਪਰ ਰੁਕਦੇ ਨਹੀਂ ਆ, ਭਗਤ ਜੀ ਰੁਕੇ, ਜਾਂ ਅੱਜ ਜੋ ਪਿੰਗਲਵਾੜਾ ਚਲਾ ਰਹੇ ਨੇ ਉਹ ਰੁਕੇ ਨੇ, ਉਹਨਾਂ ਨੇ ਚੁੱਕਿਆ ਹੈ, ਮੇਡ ਇਨ ਐਫਰਟ। ਅਸੀਂ ਆਪਣੀ ਸਿੰਪਥੀ ਦਿਖਾਉਂਦੇ ਹਾਂ, ਉਹ ਥੋੜ੍ਹੀ ਦੇਰ ਤੱਕ ਸਾਡੇ ਨਾਲ ਲਾਸਟ ਕਰਦੀ ਹੈ, ਫਿਰ ਅਸੀਂ ਆਪਣੇ ਅੱਗੇ ਆਪਣੀ ਆਪਣੀ ਜੀਵਨ ਦੀ ਚੱਕਰੀ 'ਚ ਫਿਰ ਤੋਂ ਫਸ ਜਾਂਦੇ ਹਾਂ, ਭੁੱਲ ਜਾਂਦੇ ਹਾਂ। ਪਰ ਅਗਰ ਤੁਸੀਂ ਪਿੰਗਲਵਾੜਾ ਜਾਓਗੇ, ਉੱਥੇ ਟਾਈਮ ਸਪੈਂਡ ਕਰੋਗੇ, ਜ਼ਰੂਰੀ ਨਹੀਂ ਕਿ ਤੁਸੀਂ ਵਾਪਸ ਆ ਕੇ ਪਿੰਗਲਵਾੜਾ ਭਾਵੇਂ ਸੇਵਾ ਕਰੋ ਨਹੀਂ ਕਰੋ, ਪਰ ਉਹ ਇੱਕ ਕਲੋਕ ਟਿਕਿੰਗ ਸ਼ੁਰੂ ਹੋ ਜਾਂਦੀ ਹੈ, ਮਹੀਨੇ ਦੋ ਤਿੰਨ ਮਹੀਨੇ ਵਿੱਚ ਤੁਹਾਨੂੰ ਇੱਕ ਵਾਰੀ ਉਹ ਦਰ ਕਰਕੇ ਨਾ ਉਹ ਬਜ਼ਰ ਕਿਛ ਅੰਦਰ ਚੱਲਦਾ ਹੈ, ਹੋਰ ਕੁਛ ਨਹੀਂ। ਤਾਂ ਆਪਣੀ ਆਪਣੀ ਸ਼ਮਤਾ ਦੇ ਨਾਲ, ਜੋ ਵੀ ਜਿੰਦੀ ਜੋ ਸ਼ਮਤਾ ਹੈਗੀ ਹੈ, ਤੁਸੀਂ ਆਪਣੇ ਆਸ ਪਾਸ ਜੋ ਵੀ ਲੋਕ ਹੈਗੇ ਜੋ ਤੁਹਾਡੇ ਕੋਲੋਂ ਕਿਸੇ ਜਗ੍ਹਾ 'ਚ ਕਮਜ਼ੋਰ ਨੂੰ, ਜਾਂ ਤੁਸੀਂ ਕਿਸੇ ਪੋਜੀਸ਼ਨ 'ਚ ਹੈਗੇ ਹੋ ਕਿ ਉਹਨਾਂ ਦੀ ਇਨ ਵਾਟ ਐਵਰ ਵੇ ਤੁਸੀਂ ਮਦਦ ਕਰ ਸਕਦੇ ਹੋ, ਉਹ ਪਿੰਗਲਵਾੜਾ ਜ਼ਰੂਰ ਤੁਹਾਨੂੰ ਸਿਖਾ ਦਿੰਦਾ ਜੀ। ਹੈਂ, ਕਿੰਨੇ ਵੀ ਕਠੋਰ ਹੋ ਗਏ ਉੱਥੋਂ, ਪਿੰਗਲਵਾੜਾ ਇੱਕ ਵਾਰ ਹੋ ਕੇ ਆਓਗੇ, ਉਹ ਕਿਤੇ ਨਾ ਕਿਤੇ ਹੈਗਾ, ਉਹ ਜਾਂਦਾ ਨਹੀਂ ਰਹੇਗਾ, ਉਹ ਜਾਂਦਾ ਨਹੀਂ। ਔਰ ਪਵਨ ਜੀ, ਜੋ ਅੱਜ ਪੂਰੀ ਦੁਨੀਆ ਦੇ ਵਿੱਚ ਜਿਸ ਚੀਜ਼ ਦੀ ਲੋੜ ਹੈ ਉਹ ਹੈ ਭਗਤ ਜੀ ਦੀਆਂ ਸਿੱਖਿਆਵਾਂ, ਟੀਚਿੰਗਸ, ਕਿਉਂਕਿ ਬਹੁਤ ਕਾਮਯਾਬ ਕਰ ਸਕਦੀਆਂ ਨੇ ਅੱਜ ਦੇ ਮਾਹੌਲ ਨੂੰ ਜੇ ਅਸੀਂ ਸਿੱਧੇ ਰਸਤੇ 'ਤੇ ਪੈਣਾ ਹੋਵੇ ਜੀ। ਔਰ ਅੱਜ ਕੱਲ੍ਹ ਜਿਸ ਤਰ੍ਹਾਂ ਗਲੋਬਲਾਈਜੇਸ਼ਨ ਦੀ ਗੱਲ ਕਰ ਰਹੇ ਹਾਂ ਆਪਾਂ ਸਾਰੇ, ਲੇਕਿਨ ਇੱਕ ਕਮਿਊਨਿਟੀ ਵਾਕਨ, ਇੱਕ ਪਰਿਵਾਰ ਵਾਕਨ ਜੋ ਫੀਲਿੰਗ ਹੋਣੀ ਚਾਹੀਦੀ ਹੈ, ਉਹ ਫੀਲਿੰਗ ਨਹੀਂ, ਉਹ ਅਹਿਸਾਸ ਨਹੀਂ, ਪਰ ਗਲੋਬਲਾਈਜੇਸ਼ਨ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਲੱਗਦਾ ਹੈ ਕਿ ਇਹ ਫਿਲਮ ਉਹ ਅਹਿਸਾਸ ਪੈਦਾ ਕਰਨ ਵਿੱਚ, ਉਹ ਸੋਚ ਪੈਦਾ ਕਰਨ ਵਿੱਚ ਕਾਮਯਾਬ ਹੋਏਗੀ ਕਿ ਜੇ ਅਸੀਂ ਗਲੋਬਲਾਈਜੇਸ਼ਨ ਦੇ ਰਸਤੇ 'ਤੇ ਜਾ ਰਹੇ ਹਾਂ ਤਾਂ ਇਸ ਸੋਚ ਨਾਲ ਚੱਲਣਾ ਚਾਹੀਦਾ ਹੈ ਜੋ ਭਗਤ ਜੀ ਨੇ ਸਾਨੂੰ ਦੱਸਿਆ? ਭਗਤ ਜੀ, ਹੀ ਵਾਜ਼ ਅ ਸੈਲਫ ਟੌਟ ਮੈਨ ਜੀ, ਐਂਡ ਹੀ ਕੈਪ ਰੀਡਿੰਗ ਆਲ ਇਜ਼ ਲਾਈਫ, ਐਂਡ ਹੀ ਟਰਾਈਡ ਟੂ ਮੇਕ ਅਦਰਸ ਰੀਡ ਆਲਸੋ, ਯੂ ਨੋ, ਆਪਣਾ ਪ੍ਰਿੰਟਿੰਗ ਪ੍ਰੈਸ ਵੀ ਲਗਾਈ, ਲਿਖ ਕੇ ਲੋਕਾਂ ਨੂੰ ਕਹਿਣਾ ਪੜ੍ਹੋ, ਇਨਵਾਇਰਮੈਂਟ ਦੀ ਉਸ ਟਾਈਮ ਗੱਲ ਕਰਦੇ ਰਹੇ, ਹੀ ਵਾਜ਼ ਟੈਲਿੰਗ ਪੀਪਲ ਕਿ ਪਾਣੀ ਬਚਾਓ, ਪੇੜ ਨਾ ਕੱਟੋ, ਨਦੀਆਂ ਸੁੱਕ ਰਹੀਆਂ ਹਨ, ਪੇੜ ਕੱਟ ਰਹੇ, ਧਰਤੀ ਦਾ ਦਮ ਘੁੱਟ ਰਿਹਾ ਹੈ, ਪ੍ਰਦੂਸ਼ਣ ਨਾ ਫੈਲਾਓ, ਗੱਡੀਆਂ ਨਾ ਜ਼ਿਆਦਾ ਯੂਜ਼ ਕਰੋ। ਹੀ ਵਾਜ਼ ਰੀਅਲੀ ਅਹੈਡ ਆਫ ਹਿਸ ਟਾਈਮ, ਵੈਰੀ ਗੁੱਡ ਮਾਇੰਡ, ਯੂ ਨੋ। ਔਰ ਇਹ ਤਾਂ ਸਾਡਾ ਇੱਕ ਸਟੈਪ ਹੈਗਾ, ਔਰ ਮੈਂ ਜਿਹੋ ਜਿਹੇ ਸਿਨੇਮਾ ਨਾਲ ਜੁੜਿਆ ਰਿਹਾ, ਇਹ ਤਾਂ ਖੈਰ ਬਹੁਤ ਵੱਡੀ ਇੱਕ ਲੀਪ ਮਿਲ ਗਈ ਮੈਨੂੰ, ਇਨ ਅ ਵੇ ਐਜ਼ ਐਨ ਐਕਟਰ ਟੂ ਬੀ ਪਾਰਟ ਆਫ ਦਿਸ। ਅਸੀਂ ਕਹਿੰਦੇ ਹਾਂ ਸਾਡਾ ਹੋ ਸਕਦਾ ਸੀ ਹਮੇਸ਼ਾ ਸੋਲਿਊਸ਼ਨ ਨਾ ਦੇ ਪਾਈਏ, ਬਟ ਇਫ ਇਫ ਵੀ ਕੈਨ ਰਾਈਜ਼ ਅ ਕੁਐਸਚਨ ਐਂਡ ਮੇਕ ਯੂ ਥਿੰਕ, ਇਫ ਯੂ ਕਮ ਆਊਟ ਆਫ ਥੀਏਟਰ ਐਂਡ ਯੂ ਥਿੰਕ ਅਬਾਊਟ ਦ ਫਿਲਮ, ਈਵਨ ਦੈਟ ਇਜ਼ ਇੰਪੋਰਟੈਂਟ। ਬਟ ਦਿਸ ਫਿਲਮ, ਇਟ ਦਿਸ ਅ ਹਿਊਜ ਮੈਸੇਜ ਵਿਚ ਇਜ਼ ਗੋਇੰਗ ਟੂ ਪੀਪਲ। ਇਟ ਇਜ਼ ਵੈਰੀ ਇੰਪੋਰਟੈਂਟ ਟੂ ਨੋ ਅਬਾਊਟ ਭਗਤ ਜੀ ਐਂਡ ਵਾਟ ਹੀ ਡਿਡ ਐਂਡ ਹਾਓ ਹੀ ਥਾਟ, ਯੂ ਨੋ, ਇਟ ਇਜ਼ ਵੈਰੀ ਵੈਰੀ ਇੰਪੋਰਟੈਂਟ। ਦੈਟ ਇਜ਼ ਵਾਈ ਆਈ ਵੁੱਡ ਰਿਕੁਐਸਟ ਪੀਪਲ ਕਿ ਤੁਸੀਂ ਤਾਂ ਜਾਓ ਜਾਓ, ਪਲੀਜ਼ ਟੇਕ ਯੋਰ ਫੈਮਲੀ, ਪਲੀਜ਼ ਟੇਕ ਯੋਰ ਚਿਲਡਰਨ, ਯੂ ਨੋ, ਇਟ ਇਜ਼ ਵੈਰੀ ਇੰਪੋਰਟੈਂਟ ਦੈਟ ਯੋਰ ਚਿਲਡਰਨ ਗੈਟ ਐਕਸਪੋਜ਼ ਟੂ ਸਮਥਿੰਗ ਲਾਈਕ ਦਿਸ ਜੀ। ਇਟ ਇਜ਼ ਵੈਰੀ ਇੰਪੋਰਟੈਂਟ ਦੈਟ ਯੋਰ ਚਿਲਡਰਨ, ਤੁਹਾਡੇ ਬੱਚੇ ਜਾਣਨ ਕਿ ਉਹ ਭਗਤ ਜੀ ਕਿਹੋ ਜਿਹੇ ਬੰਦੇ ਸੀ, ਪਲੱਸ ਉਹਨਾਂ ਦੀ ਸੋਚ ਕਿਹੋ ਜਿਹੀ ਸੀ। ਹੁਣ ਇਹ ਬੜਾ ਇੰਪੋਰਟੈਂਟ ਹੈ ਕਿ ਉਹ ਉਹਨਾਂ ਦੀ ਕਹਾਣੀ ਤਾਂ ਚਲੋ ਇੰਪੋਰਟੈਂਟ ਹੈ, ਟੂ ਨੋ ਅਬਾਊਟ ਸਮਬਡੀ ਲਾਈਕ ਹਿਮ, ਲਾਈਕ ਗਾਂਧੀ ਜੀ 'ਤੇ ਅਗਰ ਜਿਵੇਂ ਤੁਸੀਂ ਮੈਂਸ਼ਨ ਕੀਤਾ, ਇਟ ਵਾਜ਼ ਇੰਪੋਰਟੈਂਟ ਟੂ ਨੋ ਅਬਾਊਟ ਹਿਮ, ਪਰ ਇੱਕ ਟਾਈਮ ਦੇ ਬਾਅਦ ਇਹ ਬੰਦੇ ਕੀ ਸੋਚਦੇ ਸੀ ਔਰ ਕੀ ਕਰਨਾ ਚਾਹੁੰਦੇ ਸੀ, ਅਗਰ ਉਹਨੂੰ ਅੱਗੇ ਅਸੀਂ ਆਪਣੇ ਜੋ ਵੀ ਲਿਟਲ ਕੰਟਰੀਬਿਊਸ਼ਨ ਵਧਾ ਸਕਦੇ। ਮੈਂ ਨਹੀਂ ਕਹਿ ਰਿਹਾ ਕਿ ਸਾਰੇ ਲੋਕ ਆਪਣੇ ਕੰਮ, ਆਪਣੀ ਜ਼ਿੰਦਗੀ ਔਰ ਸਭ ਕੁਝ ਛੋੜ ਕੇ ਆ ਜਾਣ, ਯੂ ਨੋ, ਜਾਂ ਜਿਵੇਂ ਉਹਨੇ ਸਾਡੇ ਪ੍ਰਾਈਮ ਮਿਨਿਸਟਰ ਨੇ ਬੋਲਿਆ ਕਿ ਇੱਕ ਖਾਦੀ ਦਾ ਕੱਪੜਾ ਤੁਹਾਡੇ ਘਰ ਵਿੱਚ ਹੋਣਾ ਚਾਹੀਦਾ। ਹੁਣ ਭਗਤ ਜੀ ਖਾਦੀ ਪਾਉਂਦੇ ਸੀ, ਮੋਟਾ ਖਾਦੀ ਪਾਉਂਦੇ ਸੀ, ਮੈਂ ਤਾਂ ਜੈਕਟ ਪਾ ਕੇ ਬੈਠਾ ਜੀ, ਮੈਂ ਤਾਂ ਸੂਟ ਵੀ ਪਾਉਂਦਾ, ਪਰ ਜੇ ਤੁਸੀਂ ਉਹਨਾਂ ਦੀ ਸਿੱਖੀ 'ਚੋਂ ਇੱਕ ਪੁਆਇੰਟ ਵੀ ਚੁੱਕ ਕੇ ਇੱਕ ਕਦਮ ਚੱਲੋਗੇ ਔਰ ਸਭ ਲੋਕ ਇਹ ਕਰਨਗੇ ਤਾਂ ਕਾਫੀ ਕੁਛ ਹੋ ਸਕਦਾ, ਕਾਫੀ ਕੁਛ ਹੋ ਸਕਦਾ। ਔਰ ਵੈਸੇ ਤੁਸੀਂ ਠੀਕ ਕਹਿ ਰਹੇ ਹੋ, ਜਿਸ ਤਰ੍ਹਾਂ ਸਾਡੇ ਭਾਰਤ ਦੀ ਆਬਾਦੀ ਹੈ, ਅਗਰ ਸਾਰੀ ਆਬਾਦੀ ਰੋਜ਼ ਇੱਕ ਘੰਟਾ ਵੀ ਭਗਤ ਜੀ ਦੇ ਕਹੇ ਹੋਏ ਰਸਤੇ 'ਤੇ ਚੱਲੇ ਤਾਂ ਬਹੁਤ ਸਾਰੇ ਘੰਟੇ ਕੰਮ ਹੋਏਗਾ ਔਰ ਬਹੁਤ ਸੁਧਾਰ ਹੋ ਸਕਦਾ। ਦੇਖੋ ਜੀ, ਸੱਚੀ ਗੱਲ ਹੈ ਕਿ ਭਗਤ ਜੀ ਜਿਸ ਤਰ੍ਹਾਂ ਜੀਏ ਜਾਂ ਜਿਹੋ ਜਿਹੀ ਉਹਨਾਂ ਦੀ ਸੋਚ ਸੀ,
ਉਹ ਤਾਂ ਬੜਾ ਮੁਸ਼ਕਿਲ ਹੈ, ਉਹ ਤਾਂ ਸੰਤ ਆਦਮੀ, ਹੀ ਵਾਜ਼ ਸੈਲਫਲੈਸ ਮੈਨ, ਕਿ ਮੈਂ ਹਮੇਸ਼ਾ ਕਹਿੰਦਾ ਕਿ ਸਤਨਾਮ ਤੇ ਆਇਆ ਤੇ ਆਪਣਾ ਆਪ ਗਵਾਇਆ, ਐਕਚੁਅਲੀ ਇਵੈਂਟ ਦੈਟ ਲਾਈਨ ਜੀ ਯੂ ਨੋ, ਅਸੀਂ ਆਪਣਾ ਆਪ ਕਿੱਥੇ ਗਵਾ ਸਕਦੇ ਹਾਂ, ਅਸੀਂ ਆਪਣੇ ਆਪ ਵਿੱਚ ਹੀ ਖੋਇਆ ਹੋਇਆ ਯੂ ਨੋ, ਪਰ ਉਹਦੇ 'ਚ ਇੱਕ ਅੰਸ਼ ਅਸੀਂ ਇੰਪਰੂਵ ਤਾਂ ਕਰ ਸਕਦੇ ਹਾਂ, ਕੋਸ਼ਿਸ਼ ਤਾਂ ਕਰ ਸਕਦੇ ਹਾਂ, ਇੱਕ ਐਫਰਟ ਕਰ ਸਕਦੇ ਹਾਂ, ਔਰ ਆਈ ਐਮ ਸ਼ੋਰ ਅਗਰ ਐਸਾ ਥੋੜ੍ਹਾ ਜਿਹਾ ਵੀ ਉਹਨਾਂ ਦੇ ਰਸਤੇ ਚੱਲਾਂਗੇ ਨਾ, ਆਪਣੀ ਆਤਮਾ ਨੂੰ ਬੜੀ ਸ਼ਾਂਤੀ ਮਿਲੇਗੀ। ਜਿਵੇਂ ਬੀ ਜੀ ਨੇ ਬੜਾ ਅੱਛਾ ਬੋਲਿਆ ਕਿ ਉਹ ਸ਼ਾਇਦ ਕਹਿੰਦੇ ਸੀ ਕਿ ਅਸੀਂ ਆਪਣੀ ਬੋਡੀ ਦੇ ਬਾਰੇ ਸੋਚ ਰਹੇ ਹਾਂ ਕਿ ਇਹਨੂੰ ਠੰਡ ਨਾ ਲੱਗੇ ਔਰ ਇਹਨੂੰ ਸਾਫ਼ ਰੱਖੋ ਔਰ ਵੀ ਸ਼ੁੱਡ ਲੁੱਕ ਗੁੱਡ, ਸਰੀਰ ਉੱਤੇ ਦਾ, ਪਰ ਆਤਮਾ ਦੇ ਬਾਰੇ 'ਚ ਅਸੀਂ ਸੋਚ ਹੀ ਨਹੀਂ ਰਹੇ ਆਤਮਾ ਨੂੰ ਕਿਵੇਂ ਸੋਨਾ ਬਣਾਉਣਾ ਜੀ। ਅਤੇ ਅਫਕੋਰਸ ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਕੋਈ ਸੰਤ ਹੋ ਜਾਵਾਂਗੇ ਜਾਂ ਭਗਤ ਜੀ ਦੇ ਲੈਵਲ 'ਤੇ ਪਹੁੰਚ ਸਕਦੇ ਹਾਂ, ਪਰ ਉਹਨਾਂ ਦੀ ਦਿੱਤੀ ਸਿੱਖ 'ਤੇ ਅਸੀਂ ਇੱਕ ਕਦਮ ਤਾਂ ਵਧਾ ਸਕਦੇ ਹਾਂ, ਯੂ ਨੋ ਆਲ ਆਫ ਅਸ, ਯੂ ਡੋਂਟ ਹੈਵ ਟੂ ਲੀਵ ਐਨੀਥਿੰਗ, ਯੂ ਜਸਟ ਹੈਵ ਟੂ ਗਿਵ ਫਿਊ ਮਿਨਟਸ ਆਫ ਯੋਰ ਡੇ ਔਰ ਲਾਈਫ ਫੋਰ ਸਮਥਿੰਗ, ਐਂਡ ਓਨੈਸਟਲੀ ਆਈ ਐਮ ਟੈਲਿੰਗ ਯੂ ਇਟ ਵਿਲ ਮੇਕ ਯੂ ਫੀਲ ਵੈਰੀ ਗੁੱਡ, ਆਪਣੇ ਵਾਸਤੇ ਵੀ ਅਗਰ ਸੋਚ ਕੇ ਕਰੋਗੇ ਨਾ ਤਾਂ ਇਟ ਵਿਲ ਮੇਕ ਯੂ ਫੀਲ ਵੈਰੀ ਗੁੱਡ। ਜਿਵੇਂ ਬਹੁਤ ਸਾਲ ਪਹਿਲੇ ਮੈਂ ਆਪਣੇ ਫਾਦਰ ਨੂੰ ਬੋਲਿਆ ਕਿ ਇਹ ਬੰਦਾ ਆਉਂਦਾ ਹੈ ਤੁਸੀਂ ਤੇਲ ਲੈ ਕੇ ਤੁਸੀਂ ਪੈਸੇ ਦਿੰਦੇ ਹੋ ਕਿ ਸਬਜ਼ੀ ਵਾਲਾ, ਤੁਸੀਂ ਉਹ ਕਹਿੰਦੇ ਉਹ ਜ਼ਿੰਦਗੀ ਦਾ ਵਿਵਹਾਰ, ਲੇਕਿਨ ਇਹ ਤੁਹਾਡੇ 'ਤੇ ਅਹਿਸਾਨ ਕਰ ਰਿਹਾ, ਇਹ ਤੁਹਾ ਯੂ ਆਰ ਐਕਚੁਅਲੀ ਯੂ ਆਰ ਨੋਟ ਡੂਇੰਗ ਇਟ ਫੋਰ ਹਿਮ, ਯੂ ਆਰ ਫੀਲਿੰਗ ਦੈਟ ਇਟ ਮੇਕ ਯੂ ਫੀਲ ਗੁੱਡ, ਇਟ ਉਹ ਤੁਹਾਡੀ ਸਵਰਗ ਜਗ੍ਹਾ ਬਣ ਰਹੀ ਹੈ, ਅਤੇ ਉਹ ਅਗਰ ਉਹ ਵੀ ਸੈਟਿਸਫੈਕਸ਼ਨ ਮਿਲਦੀ ਹੈ ਉਸੇ ਕਾਰਨ, ਔਰ ਕਿਸੇ ਪਾਸੇ ਥੋੜ੍ਹਾ ਜਿਹਾ ਵੀ ਚੰਗਾ ਕਰੋ ਨਾ, ਐਕਚੁਅਲੀ ਤੁਸੀਂ ਬਾਕੀ 4 ਸਟੈਪ ਅੱਗੇ ਚੱਲ ਕੇ ਜਾਓਗੇ, ਇਟ ਵਿਲ ਮੇਕ ਯੂ ਫੀਲ ਗੁੱਡ। ਭਗਤ ਜੀ ਤਾਂ ਇਸ ਕਰਕੇ ਨਹੀਂ ਕਰ ਰਹੇ ਸੀ, ਬਸ ਡੂਇੰਗ ਇਟ, ਆਪਣੇ ਬਾਰੇ ਸੋਚ ਹੀ ਨਹੀਂ ਰਹੇ ਸੀ, ਅਖੀਰ ਤੱਕ ਨਿਸਵਾਰਥ ਸੇਵਾ ਹੈ, ਇਸਟੈਬਲਿਸ਼ਮੈਂਟ ਕਰਨ ਦੇ ਬਾਅਦ ਵੀ ਅਖੀਰ ਤੱਕ ਜਿਸ ਬੰਦੇ ਨੇ ਆਪਣੇ ਵਾਸਤੇ ਅਲਮਾਰੀ ਛੱਡੋ ਸੂਟਕੇਸ ਨਹੀਂ ਬਣਾਇਆ, ਬੈਗ ਨਹੀਂ ਸੀ ਜੀ ਜੀ ਨਾ, ਆਪਣੇ ਵਾਸਤੇ ਕੋਈ ਬਿਸਤਰ ਨਹੀਂ, ਆਪਣੇ ਬਾਰੇ ਸੋਚਿਆ ਹੀ ਨਹੀਂ, ਮਤਲਬ ਸ਼ਾਇਦ ਵਿਹਲ ਹੀ ਨਹੀਂ ਸੀ ਲੋਕਾਂ ਦੇ ਬਾਰੇ ਸੋ, ਔਰ ਐਸੀ ਬਿਮਾਰੀ ਜਿਹੜਾ ਅਸੀਂ ਕੋਲ ਨਾ ਖੜ੍ਹੇ ਹੋਈਏ, ਉਹਨਾਂ ਨੂੰ ਗੋਦ ਵਿੱਚ ਲੈ ਕੇ ਘੁੰਮਣਾ, ਟੀ ਬੀ ਪੇਸ਼ੈਂਟਸ ਦੇ ਨਾਲ ਰਹਿਣਾ, ਯੂ ਨੋ ਮੈਂਟਲੀ ਚੈਲੇਂਜ ਪੇਸ਼ੈਂਟਸ ਨਾਲ, ਹੈਂਡੀਕੈਪਸ ਨਾਲ, ਇਟਸ ਨੋਟ ਈਜ਼ੀ, ਮੈਨ ਵੈਨ ਆਈ ਐਮ ਸ਼ੂਟਿੰਗ ਆਈ ਐਮ ਟੈਲਿੰਗ ਯੂ, ਉਹਨਾਂ ਦੇ ਨਾਲ ਕੰਮ ਕਰਦੇ, ਐਜ਼ ਐਨ ਐਕਟਰ ਆਲਸੋ ਆਈ ਹੈਵ ਟੂ ਮੇਕ ਐਨ ਐਫਰਟ ਟੂ ਬੀ ਵਿਦ ਦੈਮ, ਇਟਸ ਨੋਟ ਈਜ਼ੀ, ਬਹੁਤ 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 ਮੁਸ਼ਕਿਲ ਕੰਮ ਹੈ, ਔਰ ਅੱਜ ਵੀ ਜਿਹੜੇ ਲੋਕ ਪਿੰਗਲਵਾੜਾ ਚਲਾ ਰਹੇ ਨੇ ਉੱਥੇ ਜੋ ਵੀ ਲੋਕ ਸੇਵਾ ਕਰ ਰਹੇ ਉਹਦੇ 'ਚ ਬਹੁਤ ਸਾਰੇ ਲੋਕ, ਮਤਲਬ ਕੋਈ ਕਹਿ ਸਕਦਾ ਇਹਨਾਂ ਨੂੰ ਤਨਖਾਹ ਮਿਲ ਰਹੀ, ਨਹੀਂ ਹੋਰ ਵੀ ਕੰਮ ਢੂੰਡਦੇ ਸੀ ਉਹਦੇ ਵਾਸਤੇ, ਅਗਰ ਯੂ ਆਰ ਇਫ ਯੂ ਆਰ ਨੋਟ ਕਮਿਟਡ, ਔਰ ਇੱਕ ਵਾਰ ਪਿੰਗਲਵਾੜਾ ਜਾ ਕੇ ਦੇਖਣਾ ਚਾਹੀਦਾ ਜਿਸ ਤਰ੍ਹਾਂ ਜਿੰਨਾ ਔਰਗਨਾਈਜ਼ਡ ਹੈਗਾ, ਜਿਸ ਤਰ੍ਹਾਂ ਉਹਨਾਂ ਨੇ ਸਾਫ਼ ਸੁਥਰਾ ਰੱਖਿਆ ਹੋਇਆ, ਜਿਸ ਤਰ੍ਹਾਂ ਐਵਰੀ ਸਿੰਗਲ ਪਰਸਨ ਇਜ਼ ਬੀਂਗ ਲੁੱਕਡ ਆਫਟਰ, ਜਿਸ ਤਰ੍ਹਾਂ ਬੱਚਿਆਂ ਯੂ ਸੀ ਦ ਕਿਡਸ ਦੇਅਰ, ਦੇ ਆਰ ਸੋ ਕੋਨਫੀਡੈਂਟ, ਉਹਨਾਂ ਨੂੰ ਪੜ੍ਹਾਈ, ਤੁਸੀਂ ਅਗਰ ਕਲਾਸਿਸ ਵੀ ਜਾ ਕੇ ਦੇਖੋ, ਬੋਂਬੇ ਦੀ ਨਰਸਰੀ ਸਕੂਲ ਮੈਂ ਕਲਾਸਿਸ ਝਾਂਕਿਆ, ਔਰ ਇੱਥੇ ਤੱਕ ਦੇ ਇਜ਼ ਨੋ ਡਿਫਰੈਂਸ, ਇਹ 20 ਹੋਏਗਾ 19 ਨਹੀਂ ਹੋ ਸਕਦਾ ਜੀ, ਔਰ ਫਿਰ ਬਾਹਰੋਂ ਵੀ ਹੁਣ ਬੱਚੇ ਆ ਰਹੇ ਨੇ ਜਿਹੜੇ ਆਸ ਪਾਸ ਦੇ ਪਿੰਡਾਂ 'ਚੋਂ, ਸੋ ਕਿਸੇ ਨੂੰ ਤੁਸੀਂ ਰੋਟੀ ਦੇ ਰਹੇ ਹੋ, ਸ਼ੈਲਟਰ ਦੇ ਰਹੇ ਹੋ, ਦਵਾਈ ਦੇ ਰਹੇ ਹੋ, ਪੜ੍ਹਾਈ ਦੇ ਰਹੇ ਹੋ, ਯੂ ਨੋ ਅੱਜ ਪਹਿਲੇ ਕਹਿੰਦੇ ਸੀ ਜੀ ਬੇਸਿਕ ਰੋਟੀ ਕੱਪੜਾ ਔਰ ਮਕਾਨ, ਅਸੀਂ ਕਿਹਾ ਵਿਦ ਮਾਡਰਨ ਟਾਈਮਸ ਮੈਡੀਸਨ ਐਂਡ ਐਜੂਕੇਸ਼ਨ ਆਲਸੋ, ਪਿੰਗਲਵਾੜਾ ਇਜ਼ ਗਿਵਿੰਗ ਐਵਰੀਥਿੰਗ ਟੂ ਦੋਜ ਪੀਪਲ, ਦੋਜ਼ ਹੂ ਵਰ ਇਗਨੋਰਡ ਬਾਏ ਦਾ ਸੋਸਾਇਟੀ, ਰਿਜੈਕਟਿਡ ਬਾਏ ਦਾ ਸੋਸਾਇਟੀ, ਐਂਡ ਸਮ ਪੀਪਲ ਜਿਹਨਾਂ ਕੋਲ ਬਾਕੀ ਅਸੀਂ ਲੋਕ ਵੀ ਉਹਨਾਂ ਕੋਲ ਖਲੋਵਾਂਗੇ ਨਹੀਂ, ਉਹਨਾਂ ਨੂੰ ਗੋਦ ਵਿੱਚ ਚੁੱਕ ਕੇ ਲਿਆ ਰਹੇ ਔਰ ਉਹਨਾਂ ਨੂੰ ਇੱਕ ਡਿਗਨਿਟੀ ਦੇ ਰਹੇ। ਰਾਈਟ ਪਵਨ ਜੀ, ਤੁਸੀਂ ਕਿਸ ਤਰ੍ਹਾਂ ਗਹਿਰਾਈ ਨਾਲ ਜੁੜੇ ਇਸ ਸਬਜੈਕਟ ਦੇ ਨਾਲ ਔਰ ਇਸ ਸਾਰੀ ਸੰਸਥਾ ਦੇ ਜੋ ਕਾਰਗੁਜ਼ਾਰੀ ਹੈ ਉਸ ਦੇ ਨਾਲ, ਔਰ ਨਾਲ ਫਿਲਮ ਦੀ ਸਕ੍ਰਿਪਟ ਬਾਰੇ ਤੁਸੀਂ ਦੱਸਿਆ ਹੈ, ਡਾਇਰੈਕਟਰ ਬਾਰੇ ਤੁਸੀਂ ਦੱਸਿਆ ਹੈ, ਮਿਊਜ਼ਿਕ ਬਾਰੇ ਵੀ, ਕਿਉਂਕਿ ਜਦੋਂ ਫਿਲਮ ਦੀ ਗੱਲ ਕਰਾਂਗੇ ਤਾਂ ਮਿਊਜ਼ਿਕ ਬਾਰੇ ਵੀ ਦੱਸੋ ਕਿ ਕਿਸ ਤਰ੍ਹਾਂ ਫੀਲ ਹੋਇਆ ਕਿ ਇਸ ਫਿਲਮ ਦਾ ਮਿਊਜ਼ਿਕ ਤੁਹਾਨੂੰ ਖੁਦ ਨੂੰ ਕਿਸ ਤਰ੍ਹਾਂ ਦਾ ਲੱਗਾ ਹੈ। ਮਿਊਜ਼ਿਕ ਗ੍ਰੰਥ ਸਾਹਿਬ ਵਿੱਚੋਂ ਵੀ ਹੈਗਾ, ਪਲੱਸ ਗਾਣੇ 3-4 ਲਿਖੇ ਵੀ ਗਏ, ਮੈਂ ਕਿਉਂਕਿ ਜੁੜਿਆ, ਮੈਨੂੰ ਤਾਂ ਸਾਰੇ ਗਾਣੇ ਬੜੇ ਚੰਗੇ ਲੱਗਦੇ ਸੀ ਜੀ ਜੀ, ਅਤੇ ਮੈਂ ਸਿਰਫ ਲੋਕਾਂ ਨੂੰ ਇਹ ਰਿਕੁਐਸਟ ਕਰਾਂਗੇ ਜਿਹੜੇ ਦੇਖੋਗੇ, ਔਰ ਆਈ ਐਮ ਸ਼ੋਰ ਆਡੀਅੰਸ ਅਲੱਗ ਅਲੱਗ ਰਿਐਕਸ਼ਨ ਹੋ ਰਹੇ ਨੇ, ਕਿਸੇ ਨੂੰ ਕੋਈ ਗਾਣਾ ਪਸੰਦ ਆਉਣ ਵਾਲਾ ਹੈ, ਕਿਸੇ ਨੂੰ ਕੋਈ ਗਾਣਾ ਪਸੰਦ ਆਉਣ ਵਾਲਾ ਹੈ, ਇਹ ਦੈਟ ਮਾਈ ਵਿਦ ਮਾਈ ਐਕਸਪੀਰੀਅੰਸ ਆਈ ਗਰੰਟੀ ਯੂ, ਇਟਸ ਦੈਟ ਕਾਇੰਡ ਆਫ ਮਿਊਜ਼ਿਕ। ਔਰ ਬਾਅਦ ਵਿੱਚ ਹੁਣ ਪ੍ਰਮੋਸ਼ਨ ਵਾਸਤੇ ਵੀ ਦਲਜੀਤ ਨੇ ਇੱਕ ਗਾਣਾ ਕੀਤਾ ਜੀ, ਉਹਨੇ ਗਾਇਆ ਵੀ ਹੈ, ਔਰ ਹੀ ਹੈਜ਼ ਐਕਟਿਡ ਇਨ ਦੈਟ ਪ੍ਰਮੋਸ਼ਨਲ ਵੀਡੀਓ, ਅਤੇ ਗਾਣੇ ਮਿਊਜ਼ਿਕ ਇਜ਼ ਵੈਰੀ ਵੈਰੀ ਨਾਈਸ, ਸ਼ਾਇਦ ਨੱਚਣ ਭੰਗੜੇ ਵਾਲਾ ਨਹੀਂ ਹੈ ਪਰ ਬੱਚਿਆਂ ਦਾ ਇੱਕ ਗਾਣਾ ਹੈਗਾ ਜਿਹੜਾ ਬੱਚੇ ਸਭ ਗਾ ਰਹੇ ਨੇ, ਸੋ ਇਟਸ ਵੈਰੀ ਨਾਈਸ ਮਿਊਜ਼ਿਕ, ਐਂਡ ਆਈ ਐਮ ਸ਼ੋਰ ਪੀਪਲ ਆਰ ਗੋਇੰਗ ਟੂ ਲਾਈਕ ਡਿਫਰੈਂਟ ਸੌਂਗਸ ਈਚ ਟੂ ਦੇ ਓਨ, ਉਹ ਕਿਸੇ ਨੂੰ ਕੁਛ ਪਸੰਦ ਆਉਣਾ, ਕਿਸੇ ਨੂੰ ਕੁਛ ਪਸੰਦ ਆਉਣਾ, ਔਰ ਸਾਨੂੰ ਵੀ ਪੂਰੀ ਉਮੀਦ ਹੈ ਕਿ ਤੁਹਾਡੀ ਇਹ ਫਿਲਮ ਦਰਸ਼ਕਾਂ ਨੂੰ ਬਹੁਤ ਪਸੰਦ ਆਏਗੀ, ਔਰ ਤੁਹਾਡੇ ਤੋਂ ਇਹੀ ਉਮੀਦ ਰੱਖੇ ਗਈ ਸਾਰੀ ਤੁਹਾਡੀ ਜੋ ਫੈਨਸ ਦੀ ਕਲਾਸ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਕਿਰਦਾਰ ਨਿਭਾਉਂਦੇ ਰਹੋ,
ਇਸਾ ਹੀ ਸਫਲਤਾ ਹਾਸਿਲ ਕਰਦੇ ਰਹੋ ਔਰ ਤੁਹਾਡੀਆਂ ਮੂਵੀਜ਼ ਇਸੇ ਤਰ੍ਹਾਂ ਹੀ ਮੈਸੇਜ ਦਿੰਦੀਆਂ ਰਹਿਣ ਔਰ ਇਹ ਜਨਮ ਤੁਹਾਰੇ ਲੇਖੇ ਲਈ ਸ਼ੁਭਕਾਮਨਾਵਾਂ ਐਂਡ ਆਲ ਦਾ ਬੈਸਟ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਜੀ ਐਂਡ ਆਈ ਰਿਕੁਐਸਟ ਆਲ ਦਾ ਆਡੀਅੰਸ ਪਲੀਜ਼ ਜਦ ਵੀ ਕੋਈ ਅੱਛਾ ਸਿਨੇਮਾ ਬਣ ਰਿਹਾ ਉਹਨੂੰ ਅਗਰ ਸਪੋਰਟ ਕਰੋਗੇ ਤਾਂ ਪੰਜਾਬੀ ਵਿੱਚ ਹੋਰ ਐਫਰਟ ਹੋਏਗਾ ਪੀਪਲ ਵੁੱਡ ਨੋ ਕਿ ਇਹੋ ਜਿਹਾ ਸਿਨੇਮਾ ਵਾਸਤੇ ਆਡੀਅੰਸ ਹੈਗੇ ਹਨ ਅਤੇ ਤੁਹਾਨੂੰ ਅਸੀਂ ਵੀ ਇੱਕ ਕਦਮ ਹੋਰ ਕਰ ਸਕਾਂਗੇ ਅੱਛੀ ਫਿਲਮਾਂ ਬਣਾ ਸਕਾਂਗੇ ਪ੍ਰੋਡਿਊਸਰਸ ਵਿਲ ਫੀਲ ਦੈਟ ਦੇ ਕੈਨ ਪੁੱਟ ਇਨ ਮਨੀ ਇਨ ਗੁੱਡ ਸਿਨੇਮਾ ਐਂਡ ਪੰਜਾਬੀ ਸਿਨੇਮਾ ਵਿਲ ਇੰਪਰੂਵ ਥੈਂਕ ਯੂ ਸੋ ਮਚ ਆਲ ਦਾ ਬੈਸਟ ਜੀ ਇਹ ਸਨ ਸਾਡੇ ਮਨਪਸੰਦ ਕਲਾਕਾਰ ਪਵਨ ਮਲਹੋਤਰਾ ਜੀ ਔਰ ਅਗਲੇ ਅੰਕ ਵਿੱਚ ਅਗਲੇ ਐਪੀਸੋਡ ਵਿੱਚ ਇੱਕ ਹੋਰ ਖੂਬਸੂਰਤ ਸ਼ਖਸੀਅਤ ਨਾਲ ਪ੍ਰੋਗਰਾਮ ਕਲਾ ਅਤੇ ਕਲਾਕਾਰ ਵਿੱਚ ਤੁਹਾਡੀ ਮੁਲਾਕਾਤ ਜ਼ਰੂਰ ਕਰਵਾਵਾਂਗੇ ਤਦ ਤੱਕ ਲਈ ਆਗਿਆ ਸਤਿ ਸ਼੍ਰੀ ਅਕਾਲ